Subscribe to our YouTube channel News DNN by clicking the bell icon. Don't forget to like, comment and share. You are watching News DNN. For latest national and international news updates, log on to newsdnntv.com. Or download our application News DNN from Google Play Store. ਪਿੰਡ ਸ਼ਕੂਰ ਤੋਂ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਹਾਂਜੀ ਹਾਂਜੀ ਇਹ ਗੁਰਦਿਆਲ ਸਿੰਘ ਸਾਡੇ ਪਿੰਡ ਦਾ ਇੱਕ ਮਤਲਬ ਵੀ ਐਸੀ ਬਰਾਦਰੀ ਨਾਲ ਸੰਬੰਧ ਰੱਖਦਾ ਹੈ ਇਹ ਹੱਦੋਂ ਜ਼ਿਆਦਾ ਗਰੀਬ ਅਤੇ ਮੰਦ ਬੁੱਧੀ ਆ ਜੀ ਇਹਨਾਂ ਦੇ ਪਰਮਾਤਮਾ ਚਲੋ ਇਹਨਾਂ ਨੂੰ ਇੱਕ ਬਹੁਤ ਵੱਡੀ ਦਾਤ ਦਿੱਤੀ ਇਹਨਾਂ ਦੇ ਬੱਚੇ ਹੋਏ ਦੋ ਲੜਕੀਆਂ ਸੀ ਇਹਨਾਂ ਦੀ ਜਿਹੜੀ ਇੱਕ ਲੜਕੀ ਇਹਨਾਂ ਦੀ ਸਾਲੇਹਾਰ ਲੜਕੀ ਦੀ ਮਾਮੀ ਇਹਨਾਂ ਕੋਲੋਂ ਲੈ ਗਈ ਵੀ ਮੇਰੇ ਭਤੀਜਾ ਹੈਗਾ ਉਹਦੇ ਕੋਲ ਮੈਨੂੰ ਕੰਮ ਆ ਜਾਂ ਹੋਰ ਕੰਮਾਂ ਦੀ ਬਾਬਤ ਲੈ ਗਈ ਉਸ ਤੋਂ ਬਾਅਦ ਜਦੋਂ ਕੁਛ ਚਿਰ ਬਾਅਦ ਇਹਨਾਂ ਨੇ ਪਤਾ ਕੀਤਾ ਅਤੇ ਉਹਾਂ ਦੀ ਮੇਰੇ ਕੋਲ ਲੜਕੀ ਦਾ ਪਤਾ ਨਹੀਂ ਕਿੱਥੇ ਉੱਠ ਗਈ ਉਹ ਟਾਲ ਮਟੋਲ ਕਰਨ ਲੱਗੀ ਜੀ ਅਸੀਂ ਜਾ ਕੇ ਪੁਲਿਸ ਨੂੰ ਮਿਲੇ ਅਸੀਂ ਉਹਨਾਂ ਨੂੰ ਜਾ ਕੇ ਉਹਨਾਂ ਨਾਲ ਕੋਈ ਰਾਬਤਾ ਕਾਇਮ ਕੀਤਾ ਉਹਾਂ ਦੀ ਮੈਨੂੰ ਇੱਕ ਇੱਥੇ ਇੱਕ ਹੋਰ ਜਨਾਨੀ ਮੇਰੇ ਨਾਲ ਹੈਗੀ ਹੈ ਮੈਂ ਉਹਨੂੰ ਰਿਸ਼ਤਾ ਦੇਤਾ ਅਤੇ ਸਾਨੂੰ ਉਹਨੇ ਕੋਈ ਨਿਆਂ ਨਹੀਂ ਦਿੱਤਾ ਉਸ ਤੋਂ ਬਾਅਦ ਅਸੀਂ ਜੀਰੇ ਦੇ SHO ਨੂੰ ਵੀ ਮਿਲੇ ਕੋਈ ਸਾਡੇ ਪੱਲੇ ਕੁਛ ਨਹੀਂ ਪਿਆ ਜੀ ਉਸ ਤੋਂ ਬਾਅਦ ਅਸੀਂ 30 ਤਰੀਕ ਨੂੰ SSP ਸਾਹਿਬ ਨੂੰ ਮਿਲ ਕੇ ਇੱਕ ਦਰਖਾਸਤ ਲੈ ਕੇ ਅਤੇ ਉਹ ਘੱਲ ਖੁਰਦ ਥਾਣੇ ਆਈ ਸਾਡਾ ਉੱਥੋਂ ਹੀ ਕੋਈ ਪੱਲੇ ਨਹੀਂ ਪਿਆ ਜੀ ਇਹਨਾਂ ਗਰੀਬਾਂ ਦਾ ਇਹਨਾਂ ਦੀ ਕੋਈ ਸੁਣਦਾ ਨਹੀਂ ਇਹ ਵਿਚਾਰੇ ਗਰੀਬ ਹੋਣ ਦੇ ਨਾਤੇ ਜਾਂ ਨਾ ਇਹ ਆਪਦੀ ਆਪ ਕਿਤੇ ਜਾ ਸਕਦੇ ਆ ਅਤੇ ਸਾਡੀ ਇਹ ਮੰਗ ਹੈ ਵੀ ਮਤਲਬ ਜਿੰਨੇ ਜਿਹੜੇ ਬੱਚੀ ਨੂੰ ਲੈ ਕੇ ਗਏ ਆ ਉਹਨਾਂ ਨੂੰ ਦੁਬਾਰਾ ਸਾਡੀ ਇਹ ਬੱਚੀ ਜਿਹੜੀ ਹੈਗੀ ਆ ਉਹਨਾਂ ਤੋਂ ਮੜਾਈ ਜਾਵੇ ਅਤੇ ਉਹਨਾਂ 'ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਹਰਪਾਲ ਸਿੰਘ ਜੀ ਕੀ ਲੱਗਦੀ ਸੀ ਆਪਣੇ ਸਾਡੀ ਭਤੀਜੀ ਲੱਗਦੀ ਸੀ ਕਿ ਕਿੰਨੀ ਉਮਰ ਸੀ ਬੱਚੀ ਦੀ ਕੀ ਨਾਂ 13 ਸਾਲ ਦੀ ਉਮਰ ਜੀ ਅੱਛਾ ਕੌਣ ਲੈ ਕੇ ਗਿਆ ਸੀ ਉਹਦੀ ਮੰਮੀ ਲੈ ਕੇ ਗਈ ਸੀ ਉਹ ਕੰਮ ਦੇ ਬਹਾਨਾ ਲਾ ਕੇ ਅਤੇ ਮੁੜ ਕੇ ਸਾਨੂੰ ਉਸ ਤੋਂ ਬਾਅਦ 'ਚ ਸਾਨੂੰ ਜੋ ਪਤਾ ਲੱਗਾ ਅਤੇ ਸਾਨੂੰ ਜੋ ਪੈਰਵਾਈ ਕਰਨ ਲੱਗੇ ਸਾਡੀ ਕਿਸੇ ਨੇ ਮੁੜ ਕੇ ਸੁਣਾਈ ਨਹੀਂ ਕੀਤੀ ਪਤਾ ਨਹੀਂ ਉਹ ਹਿਮਾਚਲ 'ਚ ਵਿਆਹ 'ਤੇ ਕਿੱਥੇ ਵਿਆਹ 'ਤੇ ਕਿੱਥੇ ਨਹੀਂ ਉਦੋਂ ਪਹਿਲਾਂ ਕਿਹੜਾ ਉਹਨਾਂ ਨੇ ਬੋਲਿਆ ਵੀ ਆਉਂਦੇ ਅਸੀਂ ਚੰਡੀਗੜ੍ਹ ਵਿਆਹ ਕਰਤਾ ਸੋ ਅਸੀਂ ਬੋਲੇ ਵੀ ਤੁਸੀਂ ਕਿਉਂ ਕੀਤਾ ਸਾਥੇ ਪੁੱਛੇ ਤੋਂ ਬਗੈਰ ਉਹ ਹੁਣ ਵੀ ਆਉਂਦੇ ਅਸੀਂ ਆਪਦੀ ਮਰਜ਼ੀ ਨਾਲ ਕੀਤਾ ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਗਿਆ ਸਾਡਾ ਭਰਾ ਜਮਾਂ ਵਿਚਾਰਾ ਮੈਟਰ ਹੈਗਾ ਠੀਕ ਹੁਣ ਕੀ ਮੰਗ ਕਰਦੇ ਸਰਕਾਰ ਤੋਂ ਕੀ ਮੰਗ ਜੇ ਇਹਦੀ ਕਾਨੂੰਨੀ ਕਾਰਵਾਈ ਹੋਵੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦਾ ਅਤੇ ਜਿਹੜੀ ਉਹਨਾਂ ਕਾਨੂੰਨੀ ਧਾਰਾ ਬਣਦੀ ਆ ਮਾਲਕ ਦੇ ਹਿਸਾਬ ਦੇ ਨਾਲ ਉਹਨਾਂ ਨੇ ਕਾਨੂੰਨੀ ਕਾਰਵਾਈ ਨਾਲ ਕਰਕੇ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸਾਡੀ ਲੜਕੀ ਵਾਪਸ ਕੀਤੀ ਜਾਵੇ